ਸ਼ਿਕਾਲ ਜੀ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਅਤੇ ਆਪਾਂ ਜੌਂਡੀਅਰ ਦੇ ਬੰਪਰ ਖੋਲ੍ਹਤਾ ਤਾ ਜਾਂ ਤੁਹਾਨੂੰ ਪਹਿਲੇ ਬਲੌਗਾਂ 'ਚ ਦੱਸਿਆ ਤਾ ਤੁਹਾਨੂੰ ਪਤਾ ਹੀ ਹੋਣਾ ਵੀ ਖੜ੍ਹਾ ਮੂਹਰੇ 'ਤੇ ਜ਼ਿਆਦਾ ਹੁੰਦਾ ਤਾ ਉਹ ਬੰਪਰ ਆਪਾਂ ਪਰਸਾਂ 'ਚ ਉੱਥੇ ਖੋਲ੍ਹਤਾ ਤਾ ਅਤੇ ਅੱਜ ਆਪਾਂ ਪਲੇਟਾਂ ਪਾਉਣ ਚੱਲੇ ਹਾਂ ਉਹਦੇ 6 ਪਲੇਟਾਂ ਪਾਉਣੀਆਂ ਆਪਾਂ ਬਾਕੀ ਤੁਹਾਨੂੰ ਚੱਲਦੇ ਸਾਰਾ ਦਿਖਾਉਣਾ ਚਲੋ ਚੱਕਦੇ ਹਾਂ ਜੌਂਡੀਅਰ ਫਿਰ ਚੱਲਦੇ ਹਾਂ ਲਓ ਜੀ ਗਏ ਆਪਾਂ ਪਹੁੰਚ ਅਤੇ ਲਾਉਣੇ ਮੂਹਰੇ ਪਲੇਟਾਂ 42 ਕਿਲੋ ਦੀਆਂ ਲਾਉਣੀਆਂ ਨੇ ਆਪਾਂ 6 ਆਹ ਸਾਬਣ ਜੀ ਆਪਾਂ ਬਾਬੇ ਨਾਲ ਵਾਲੀ ਦੀ ਬੰਪਰ ਥੱਲੇ ਪਰ ਇਹ 30 ਕਿਲੋ ਵਾਲੀ ਪਲੇਟਾਂ ਦੀ ਸਾਬਣ ਆ ਹੁਣ ਆਪਾਂ ਨੂੰ ਇਹਦਾ ਖੁੱਲ੍ਹ ਕੇ ਘਰ ਰੱਖ ਲੈਣੀ ਆਪਾਂ ਅਤੇ 42 ਕਿਲੋ ਵਾਲੀ ਪਲੇਟਾਂ ਵਾਲੀ ਸਾਬਣ ਲਵਾਵਾਂਗੇ 40 ਵਾਲੀ 42 ਦੀ ਸਾਬਣ ਸੇਮ ਹੁੰਦੀ ਆ ਅਤੇ 3 ਕੁਇੰਟਲ ਵਜ਼ਨ ਹੋ ਜਾਣਾ ਆਪਣਾ ਮੂਹਰੇ ਜਾਂ ਅਸੀਂ ਕਰਦੀ ਆ 2.5 ਕੁਇੰਟਲ ਆਪਣਾ 1.5 ਕੁਇੰਟਲ ਦਾ ਪਹਿਲਾਂ ਬੰਪਰ ਬੰਪਰ ਨਾਲ 1.5 ਕੁਇੰਟਲ ਬਣਦਾ ਤਾ ਤਾਂ ਹੀ ਹੁਣ ਟਰੈਕਟਰ ਖੜ੍ਹਾ ਹੀ ਪਾ ਹੁੰਦਾ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਹੋਊ ਅਤੇ ਹੁਣ ਇਹਦੇ ਆਪਾਂ 3 ਕੁਇੰਟਲ ਕਰ ਦੇਣਾ ਮੂਹਰੇ ਦੁੱਗਣਾ ਫਿਰ ਪੈਣਾ ਫਿਰ ਨਹੀਂ ਖੜ੍ਹਾ ਹੁੰਦਾ ਦੇਖੋ ਯਾਦ ਹੈਗੀਆਂ 30 ਕਿਲੋ ਵਾਲੀਆਂ ਡੇਢ ਕੁਇੰਟਲ ਦਾ ਖੜੀ ਪਾ ਹੁੰਦਾ ਪਹਿਲਾਂ ਦਾ ਆਪਾਂ ਜਿਹੜੇ ਪਲੇਟਾਂ ਪਾਉਣੀਆਂ ਮੂਹਰੇ ਨੂੰ ਗਿਰਮੀਆਂ ਨੀ ਹੋਣ ਚੱਕਵੀਆਂ ਰੱਖਣੀਆਂ ਨੇ ਠੀਕ ਆ ਥੱਲੇ ਨੂੰ ਨਾ ਗਿਰਨ ਉੱਪਰ ਨੂੰ ਰਹਿਣ ਲਓ ਜੀ ਆਪਾਂ ਹੁਣ ਪਲੇਟਾਂ ਨਾਲ ਬੱਟਾ ਲਾਉਣਾ ਮੂਹਰੇ ਸਾਬਣ ਲਾਉਣੀ ਕਈ ਬੱਟਾ ਕਹਿੰਦੇ ਕਈ ਸਾਬਣ ਕਹਿੰਦੇ ਨੇ ਅਤੇ ਇਹ ਵੀ 60 ਕਿਲੋ ਦਾ ਪਹਿਲਾਂ ਵੀ ਆਪਣਾ 60 ਕਿਲੋ ਦਾ ਹੀ ਤਾਂ ਸਾਰ ਕੇ ਪਿੱਛੇ ਰੱਖ ਲਿਆ ਅਤੇ ਉਹਨੂੰ ਆਹ ਪਲੇਟਾਂ ਨੂੰ ਆਹੀ ਲੱਗੂਗਾ ਉਹ ਲੱਗਣਾ ਨਹੀਂ ਤਾਂ ਅਤੇ ਦਿਖਾਉਂਦੇ ਹਾਂ ਤੁਹਾਨੂੰ ਨਾਲੇ ਬੰਪਰ ਹੈ ਨਟਾਂ 'ਚ ਇਹ ਇੱਥੇ ਵੀ ਆ ਇਹ ਉਰੇ ਵੀ ਪੈਂਦਾ ਹੈ ਕਹਿੰਦੇ ਆਹ ਕੌਣ ਆ ਗਿਆ ਕਹਿਣਾ ਬਈ ਲਓ ਜੀ ਕਰਾ ਲਈਆਂ ਆਪਾਂ ਪਲੇਟਾਂ ਫਿੱਟ ਅਤੇ ਤੁਹਾਨੂੰ ਬਾਹਰ ਜਾ ਕੇ ਦਿਖਾਉਂਦੇ ਹਾਂ ਜੀ ਪਿੰਡ ਪਹੁੰਚ ਕੇ ਨਾ ਫਿਰ ਇੱਕ ਜਗ੍ਹਾ 'ਤੇ ਲਾ ਕੇ ਆਪਾਂ ਬਾਲੜੇ ਬਾਬਿਆਂ ਦੇ ਫਿਰ ਤੁਹਾਨੂੰ ਸਾਰਾ ਦਿਖਾਉਂਦੇ ਉਹ ਗਾਹ ਆ ਪਾ ਪੈਂਦਾ ਮਸ਼ੀਨਾਂ ਦਾ ਸਾਰਾ ਚੈੱਕ ਕਰਾਉਣੇ ਉੱਥੇ ਹੀ ਜਾ ਕੇ ਦੱਸਾਂਗੇ ਸਾਰਾ ਕੁਝ ਲਓ ਜੀ ਤੁਹਾਨੂੰ ਲਵਾ ਕੇ ਪਲੇਟਾਂ ਆ ਗਏ ਆਪਾਂ ਪਿੰਡ ਅਤੇ ਬਾਲੜੇ ਬਾਬੇ ਰੁਕੇ ਅਤੇ ਉੱਥੇ ਗਾਹ ਜਿਹਾ ਪਾ ਪੈਂਦਾ ਤਾਂ ਹੀ ਮੈਂ ਉੱਥੇ ਦੱਸਿਆ ਹੀ ਨਾ ਸਾਰਾ ਕੁਝ ਪੂਰੇ ਤੁਹਾਨੂੰ ਸ਼ਾਂਤੀ ਦੱਸਦਾ ਆਹ ਨੇ ਆਪਣੀਆਂ ਪਲੇਟਾਂ 42 ਕਿਲੋ ਦੀਆਂ 6 ਠੀਕ ਆ ਅਤੇ ਬੱਟਾ ਪਹਿਲਾਂ ਆਪਣਾ 60 ਕਿਲੋ ਦਾ ਤਾਂ ਆਹ ਵੀ 60 ਕਿਲੋ ਦਾ ਦੋ ਇਹ ਹੁਣ ਸਾਰਾ ਮਿਲਾ ਕੇ ਵਜ਼ਨ ਹੋ ਗਿਆ ਆਪਣਾ 3 ਕੁਇੰਟਲ 12 ਕਿਲੋ ਪਹਿਲਾਂ ਵਜ਼ਨ ਤਾਂ 60 ਦਾ ਉਹ ਤਾਂ 90 ਦਾ ਬਾਪਰ ਦਾ 1.5 ਕੁਇੰਟਲ ਤਾਂ ਪਹਿਲਾਂ ਖੜ੍ਹਾ ਹੀ ਪਾ ਹੁੰਦਾ ਤਾ ਕੰਪਨੀ 2.5 ਕੁਇੰਟਲ ਕਰਕੇ ਦਿੰਦੀ ਹੈ ਫਿਰ ਤਾਂ ਹੀ ਹੁਣ 3 ਕੁਇੰਟਲ 12 ਕਿਲੋ ਵਜ਼ਨ ਹੋ ਗਿਆ ਇਹ 'ਚ ਚਾਹੇ ਸੋਹਣਾ ਤਾਂ ਵਾਧੂ ਲੱਗਦਾ ਲੋਹੇ ਦਾ ਆਹ ਵੀ ਲੋਹੇ ਦਾ ਹੀ ਆ ਅਤੇ ਆਹ ਵੀ ਲੋਹੇ ਦਾ ਜੇ ਬਾਕੀ ਨਹੀਂ ਕਈ ਦੇਖਦੇ ਹੁੰਦੇ ਨੇ ਆਹ ਵਾਲੇ ਪਹਿਲਾਂ ਵਾਲਾ ਬੱਟਾ ਆਪਣਾ ਦੇਖਦਾ ਤਾ 60 ਕਿਲੋ ਦਾ ਅਤੇ ਟਰੈਕਟਰ ਵੀ ਦਾ ਵੀ ਪਿੱਛਲਾ ਜਿਵੇਂ ਉਹ ਚੀਜ਼ਾਂ ਇੰਜਣ ਦਾ ਸਾਰਾ ਦੇਖਦਾ ਹੀ ਹੁੰਦਾ ਇਹ ਆਹ ਆਲੇ ਦੁਆਲੇ ਹੁੱਕਾਂ ਦਾ ਜਿਵੇਂ ਟੋਜਨ ਪਾਉਣ ਨੂੰ ਹੁਣ ਤਾਂ ਇਹ 135-135 ਨੂੰ ਵੇਚਦੇ ਨੇ ਆਪਾਂ ਨੂੰ 100 ਕੁ ਰੁਪਏ ਨੂੰ ਪੈ ਗਿਆ ਇਹ ਅਤੇ 100 ਰੁਪਏ ਨੂੰ ਲਾ ਕੇ ਆਪਾਂ ਨੂੰ ਨਾ ਇਹ 31,200 ਦਾ ਪੈ ਗਿਆ ਸਾਰਾ ਸਿਸਟਮ ਅਤੇ ਬੰਪਰ ਆਪਾਂ ਜਗਵੀਰ ਨੂੰ ਵੇਚਤਾ ਇਹਨੇ ਜੌਂਡੀਅਰ ਪਰ ਲਾ ਲਿਆ ਪਹਿਲਾਂ 60 ਪੈਂਦਾ ਵੀ ਇਹਨੇ ਹੀ ਲਾਇਆ ਤਾ ਪੱਕਾ ਸੌਦੇ ਮਾਰਦਾ ਰਹਿੰਦਾ ਪੈਸੇ ਵਾਲੀ ਪਾਰਟੀ ਆ ਹੁਣ ਇਹ ਇੱਕ ਹੋਰ ਜਗਾੜ ਲਾ ਰਿਹਾ 60 ਪੈਂਦਾ ਤੁਹਾਨੂੰ ਆਉਣੇ ਵਾਲੇ ਬਲੌਗਾਂ 'ਚ ਦੇਖਣ ਨੂੰ ਮਿਲੂਗਾ ਇਹਦੇ ਵਾਲਾ 60-55 ਉਹਦੇ ਪਰ ਲਾਊਗਾ ਹੁਣ ਅਤੇ ਆਪਾਂ ਵੀ ਇੱਕ ਨਾ 60-55 ਦੇ ਇੱਕ ਮੋਡੀਫਿਕੇਸ਼ਨ ਕਰਨੀ ਇਹ ਜੀ ਵੀ ਐਂ ਸਮਝ ਲਓ ਗੱਡੀ ਵਾਲਾ ਜਗਾੜ ਟਰੈਕਟਰ 'ਤੇ ਲਾਉਣਾ ਤੁਸੀਂ ਚਲੋ ਮੈਂ ਹਿੰਟ ਦੇ ਦੇਣਾ ਥਾਰ ਗੱਡੀ ਦਾ ਚੀਜ਼ ਆ ਉਹ ਆਪਾਂ ਟਰੈਕਟਰ 'ਤੇ ਲਾਉਣੀ ਆ ਠੀਕ ਹੈ ਨਾ ਲਾ ਮੂਸੇਵਾਲੇ ਦੀ ਲਾਸਟ ਰਾਈਡ ਦੇ ਵਿੱਚ ਹੀ ਲੱਗੀ ਵੀ ਉਹ ਟਰੈਕਟਰ 'ਤੇ ਲਾਉਣੀ ਆਪਾਂ ਆਉਣ ਵਾਲਾ ਜਿਹੜਾ ਨੈਕਸਟ ਵਲੌਗ ਹੋਊਗਾ ਉਹ ਤੁਹਾਨੂੰ ਉਹੀ ਦਿਖੂਗਾ ਤਾਂ ਹੀ ਕਹਿਣਾ ਸਬਸਕ੍ਰਾਈਬ ਕਰੋ ਅਤੇ ਵਧੀਆ ਵਧੀਆ ਚੀਜ਼ਾਂ ਦੇਖਣ ਲਈ ਹੁਣ ਦੇਖੋ ਹੁਣ ਹਿੰਟ ਦੇ ਦਿੱਤਾ ਥਾਰ ਗੱਡੀ ਦੀ ਚੀਜ਼ ਆ ਇੱਕ ਮੂਸੇਵਾਲੇ ਦੀ ਲਾਸਟ ਰਾਈਡ ਵਾਲੀ ਥਾਰ 'ਤੇ ਲੱਗੀ ਵੀ ਉਹ
ਉਹ ਆਪਾਂ 60-55 ਪਰ ਲਾਉਣੀ ਆ। ਹਿੰਟ ਬਾਅਦ ਤੁਸੀਂ ਜੱਜ ਕਰਕੇ ਹੋ, ਕਮੈਂਟ ਕਰ ਦਿਓ ਜੇ ਤੁਹਾਨੂੰ ਪਤਾ ਲੱਗ ਗਿਆ ਵੀ ਕੀ ਲਾਉਣਾ, ਅਤੇ ਜੇ ਟਰੈਕਟਰ ਵਧੀਆ ਲੱਗਿਆ ਕਮੈਂਟਾਂ 'ਚ ਦੱਸ ਦਿਓ ਵੀ ਕਿਵੇਂ ਲੱਗਿਆ। ਚਲੋ ਜੀ, ਅੱਜ ਦੇ ਵਲੋਗ 'ਚ ਤਾਂ ਫਿਰ ਆਪਾਂ ਜਾਣ ਰਹੇ ਅਤੇ ਪਾਤੀਆਂ ਪਲੇਟਾਂ। ਨੈਕਸਟ ਵਲੋਗ ਲਈ ਬਣੇ ਰਹੋ। ਜੇ ਥਾਰ ਵਾਲਾ ਸਿਸਟਮ 60-55 ਦੇ ਲੱਗਣਾ ਦੇਖਣਾ ਚਾਹੁੰਦੇ ਹੋ, ਟਰੈਂਡੇ ਕਰਨਾ ਇੱਕ ਸੈੱਟ ਜਿਹਾ। ਜੇ ਚੀਜ਼ ਵਧੀਆ ਲੱਗੀ ਆਪਾਂ ਨੂੰ ਫਿਰ ਤਾਂ ਰੱਖ ਲਵਾਂਗੇ, ਬਹੁਤੇ ਪੈਸਾ ਲਾਵੇ ਠੀਕ ਆ। ਚਲੋ ਪੁੱਠੇ ਪੰਗੇ ਲਈ ਜਾਵੇ। ਅੱਜ ਦੇ ਵਲੋਗ 'ਚ ਇੰਨਾ ਹੀ। ਜੇ ਵਲੋਗ ਵਧੀਆ ਲੱਗਿਆ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਓਕੇ ਬਾਏ।